ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਸਾਡੇ ਇਸ ਸਪੈਸ਼ਲ ਲਾਈਵ ਪ੍ਰੋਗਰਾਮ ਦੇ ਵਿੱਚ। Joining us from Park Capital Holdings, co-founders ਸਾਡੇ ਨਾਲ ਜੁੜੇ ਹਨ। ਸਭ ਤੋਂ ਪਹਿਲੇ ਤਾਂ ਮੈਂ ਅੱਜ ਸ਼ਾਮ ਦੇ ਇਸ ਪ੍ਰੋਗਰਾਮ ਦੇ ਵਿੱਚ ਗੈਸਟ ਨੂੰ ਸਵਾਗਤ ਕਰਨਾ ਚਾਹਾਂਗੀ। ਸਤਿ ਸ੍ਰੀ ਅਕਾਲ ਤੁਹਾਨੂੰ ਦੋਨਾਂ ਨੂੰ। Welcome to the program once again, Parambir, Johal, Harpreet, Dhaliwal, co-founders of Park Capital Holdings। ਇੱਕ ਵਾਰੀ ਫਿਰ ਅਸੀਂ ਦਰਸ਼ਕਾਂ ਨਾਲ ਅੱਜ ਲਾਈਵ ਜੁੜ ਰਹੇ ਹਾਂ, ਨਾ ਕਿ ਸਿਰਫ ਤੁਹਾਡੀ ਫਰਮ ਬਾਰੇ ਉਹਨਾਂ ਨੂੰ ਜਾਣਕਾਰੀ ਦੇਣ ਲਈ, ਬਟ ਇਸ ਬਿਜ਼ਨਸ ਦੇ ਵਿੱਚ, ਇਸ ਤਰ੍ਹਾਂ ਦੀ ਇਨਵੈਸਟਮੈਂਟ ਬਿਜ਼ਨਸ ਦੇ ਵਿੱਚ, ਖਾਸ ਕਰਕੇ ਜਿੱਥੇ ਰੀਅਲ ਏਸਟੇਟ ਇਨਵੈਸਟਮੈਂਟ ਦੀ ਗੱਲ ਆਉਂਦੀ ਹੈ, ਕਿਸ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਵੱਡੇ ਲੈਵਲ ਤੇ ਸੋਚ ਸਕਦੇ ਹਾਂ, ਰਾਈਟ? ਰੀਅਲ ਏਸਟੇਟ ਦੇ ਵਿੱਚ ਸਾਡੀ ਕਮਿਊਨਿਟੀ ਕਾਫੀ ਇਨਵੋਲਵਡ ਹੈਗੀ, ਬਟ ਮੇਬੀ ਨਾਟ ਐਟ ਦ ਲੈਵਲ that you guys are working at. Before we talk a little bit about that, Park Capital Holdings ਦੇ ਨਾਲ ਅਸੀਂ ਦਰਸ਼ਕਾਂ ਨੂੰ ਵਾਕਿਫ ਕਰਾਇਆ, ਕੁਝ ਹਫ਼ਤੇ ਹੋ ਚਲੇ ਹੈ। ਮੈਂ ਚਾਹਾਂਗੀ ਪਰਮਬੀਰ, ਹਰਪ੍ਰੀਤ, ਤੁਸੀਂ ਥੋੜ੍ਹਾ ਜਿਹਾ ਇੱਕ ਵਾਰੀ ਫਿਰ ਵਿਊਅਰਸ ਲਈ ਇਹ ਦੱਸੋ ਕਿ ਤੁਹਾਡੀ ਇਹ ਫਰਮ ਪਾਰਕ ਕੈਪੀਟਲ ਹੋਲਡਿੰਗਸ ਕਿਸ ਤਰ੍ਹਾਂ ਦੀ ਇਨਵੈਸਟਮੈਂਟਸ ਲੈਂਦੀ ਹੈ, ਕਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਉਹਨਾਂ ਨੂੰ ਰਿਟਰਨਸ ਦਿੰਦੇ ਹੋ ਉਹਨਾਂ ਦੀ ਇਨਵੈਸਟਮੈਂਟਸ ਤੇ। ਪਰਮਬੀਰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸੋ ਜਿਹੜਾ ਆਪਣਾ ਕੰਮ ਹੈ, ਆਪਾਂ ਪਾਰਟਨਰ ਲੱਭਦੇ ਹਾਂ। ਆਪਣਾ ਇਹ ਗੱਲ ਨਹੀਂ ਹੈਗਾ ਵੀ ਅਸੀਂ ਤੁਹਾਡੇ ਕੋਲ ਪੈਸੇ ਫੜਨੇ ਆ, ਅਸੀਂ ਤੁਹਾਨੂੰ ਮੁੜ ਕੇ ਉੱਤੇ ਕਿਰਾਇਆ ਦੇ ਦਿੰਦੇ ਆ ਤੇ ਤੁਹਾਨੂੰ ਛੱਡ ਦਿੰਦੇ ਆ। ਜਿਹੜੀ ਸਾਡੀ ਮਤਲਬ ਆ, ਅਸੀਂ ਪੈਸੇ ਜੋੜਦੇ ਆ ਤੇ ਤੁਸੀਂ ਸਾਡੇ ਪਾਰਟਨਰ ਬਣ ਜਾਂਦੇ ਇੱਕ ਫੰਡ ਦੇ ਵਿੱਚ। ਉਸ ਫੰਡ ਨਾਲ ਅਸੀਂ ਜਾ ਕੇ ਪ੍ਰਾਪਰਟੀਆਂ ਖਰੀਦਦੇ ਆ। ਸਾਰਾ ਸਿਰਦਰਦੀ ਦੇ ਕੰਮ ਸਾਡੇ ਸਿਰ ਤੇ ਆ ਤੇ ਜੋ ਸਾਨੂੰ ਪ੍ਰੋਫਿਟ ਬਣਦਾ, ਜੋ ਤੁਹਾਡਾ ਹਿੱਸਾ ਬਣਿਆ ਸੀ, ਉਹ ਤੁਹਾਨੂੰ ਹਰ 3 ਮਹੀਨੇ ਆਇਆ ਕਰੂ। ਜੀ, ਐਂਡ ਇਸ ਬਿਜ਼ਨਸ ਦੇ ਵਿੱਚ ਹਰਪ੍ਰੀਤ, what kind of investments do you look at, what kind of properties, and where have you already kind of, ਜਿੱਦਾਂ ਅਸੀਂ ਕਹਿੰਦੇ ਹਾਂ, ਪੈਰ ਕਿੱਥੇ ਤੁਸੀਂ already ਜਮਾ ਚੁੱਕੇ ਹੋ ਆਪਣੇ? Right. Yeah. So just commercial real estate, primarily being retail or multifamily. We've had success in California, St. Louis, Philadelphia, Pennsylvania, Oklahoma, and also Texas. So we've been around different markets. We primarily like to focus in those markets just because we have relationships in them already. But like we said last time, we're open to all the other markets as long as it hits our checklist. So yeah, just commercial real estate is what we primarily focus on. In the fund, it's very simple. The fund has capital in from our partners. We take those funds, just buy commercial real estates. The profits are split evenly. We handle day to day. So, ਜੀ, yeah. You know, last time ਜੋ ਤੁਸੀਂ ਸਾਡੇ ਪ੍ਰੋਗਰਾਮ ਤੇ ਆਏ ਤੇ, you guys gave us a very detailed explanation of ਤੁਹਾਡਾ ਕਿਸ ਤਰ੍ਹਾਂ ਦਾ ਕ੍ਰਾਈਟੇਰੀਆ ਹੈਗਾ ਕਿ ਤੁਸੀਂ ਇੱਕ ਕਿਸਮ ਦੀ ਇਨਵੈਸਟਮੈਂਟ ਲੈਂਦੇ ਹੋ ਐਂਡ ਉਹਦੇ ਕਰਕੇ ਤੁਸੀਂ ਇੱਕ ਕਿਸਮ ਦਾ ਰਿਟਰਨ ਵੀ ਐਕਸਪੈਕਟ ਕਰ ਸਕਦੇ ਹੋ। ਪਰ you know, agar ਅਸੀਂ ਅੱਜ ਦੀ headlines ਨੂੰ ਵੇਖੀਏ, the big headline is of course around the Fed. Once again, we're looking at the interest rates that have been raised. ਅਸੀਂ ਪਿਛਲੀ ਵਾਰੀ ਵੀ ਗੱਲ ਕਰ ਰਹੇ ਸੀ, normally ਇਹੋ ਜਿਹੇ climate ਦੇ ਵਿੱਚ ਲੋਕੀ property ਲੈਣ ਤੋਂ ਪਿੱਛੇ ਹਟ ਰਹੇ, but you feel that your business model is a little different, ਕਿ ਇਹੋ ਜਿਹੇ climate ਦੇ ਵਿੱਚ ਵੀ ਇੱਕ opportunity ਬਣ ਸਕਦੀ ਹੈ। ਇਹਦੇ ਬਾਰੇ ਸਾਨੂੰ ਦੱਸੋ। ਜੋ ਕੁਝ ਅੱਜ ਦੁਨੀਆ ਦੇ ਵਿੱਚ ਹੋਣ ਡਿਆ, ਜਿਹੜਾ ਬੰਦਾ ਜਾਂ ਬੜੀ ਬਾਹਰ ਜਾਂਦੀ ਹੈ ਤੇ ਖਾਣ ਪੀਣ ਲੈਣ ਜਾਂਦੇ ਆ ਜਾਂ ਘਰ ਦਾ ਸਮਾਨ ਖਰੀਦਦੇ ਆ, ਉਹਨਾਂ ਨੂੰ ਪਤਾ ਆ ਵੀ ਮਹਿੰਗਾਈ ਬਹੁਤ ਹੋ ਗਈ ਆ। ਜਿਹੜੀਆਂ ਚੀਜ਼ਾਂ ਡਾਲਰ ਦੀਆਂ ਵਿਕਦੀਆਂ ਸੀ ਆਲਮੋਸਟ $2 ਤੱਕ ਪਹੁੰਚ ਗਈਆਂ। ਸਾਰਾ ਦੁਨੀਆ ਮਹਿੰਗੀ ਹੋਈ ਜਾਂਦੀ ਹੈ, ਰਾਈਟ? ਸੋ ਇਸ ਜ਼ਮਾਨੇ ਦੇ ਵਿੱਚ ਜਿੱਦਾਂ ਹੁਣ ਇੱਕ ਮੈਥਡ ਹੈਗਾ ਜਿਹੜਾ ਫੈਡਰਲ ਰਿਜ਼ਰਵ ਕਰਦਾ ਵੀ ਅਸੀਂ ਇੰਟਰਸਟ ਰੇਟਾਂ ਦੇ ਵਧਾਉਣੇ ਆ। ਜਦੋਂ ਇੰਟਰਸਟ ਰੇਟ ਵੱਧ ਜਾਂਦੇ ਆ, ਬਾਕੀ ਪ੍ਰਾਈਸਾਂ ਘੱਟ ਜਾਂਦੀਆਂ, ਕਿਉਂਕਿ ਜਦੋਂ ਪੈਸੇ ਨਹੀਂ ਹੈਗੇ ਬਾਹਰੋਂ ਕਰਨ ਨੂੰ, ਇਕਾਨਮੀ ਗਰੋ ਨਹੀਂ ਹੋ ਸਕਦੀ। ਸੋ ਕਈਆਂ ਨੂੰ ਡਰ ਪੈ ਜਾਂਦਾ ਵੀ ਯਾਰ ਪਤਾ ਨਹੀਂ ਕੀ ਹੋਣਾ ਆ, ਆਪਾਂ ਕਿਹੜੀ ਡੀਲ 'ਚ ਆ ਗਏ ਆ, ਜਾਂ ਤੁਹਾਡੇ ਕੋਲ ਬਿਜ਼ਨਸ ਹੈਗਾ, ਐਵਰੀ ਬਿਜ਼ਨਸਮੈਨ ਦੇ ਵਿੱਚੋਂ ਤੁਹਾਨੂੰ ਪੈਸੇ ਚਾਹੀਦੇ ਆ ਬੈਂਕ ਤੋਂ ਆਪਰੇਸ਼ਨ ਕਰਨ। ਪਰ ਇਹ ਜਿਹੜੇ ਮੌਕੇ ਹੁੰਦੇ ਆ ਵੀ ਜਦੋਂ ਸਾਰੇ ਜਾਣੇ ਡਰਦੇ ਆ, ਉਦੋਂ ਤੁਹਾਨੂੰ ਹਿੰਮਤ ਲੈ ਕੇ ਤੁਹਾਨੂੰ ਉਦੋਂ ਚੀਜ਼ਾਂ ਖਰੀਦਣੀਆਂ ਪੈਂਦੀਆਂ, ਕਿਉਂਕਿ ਉਦੋਂ ਹੀ ਤੁਹਾਨੂੰ ਡੀਲ ਮਿਲਦੀ ਆ। ਜੇ ਤੇ ਸਾਰਾ ਕੁਝ ਠੀਕ ਆ ਤੇ ਸਾਰੇ ਜਾਣੇ ਪਿੱਛੇ ਬੈਠੇ ਆ, ਹੱਸ ਕੇ ਰੈਂਟ ਕਲੈਕਟ ਕਰਨ ਡੇ ਆ, ਪੈਸੇ ਪੂਸੇ ਆਉਣ ਡੇ ਆ, ਉਹਨਾਂ ਨੇ ਸੋਚਣਾ ਸਾਨੂੰ ਕੀ ਲੋੜ ਕੋਈ ਵੇਚਣ ਦੀ, ਜਾਂ ਪਰ ਅਸੀਂ ਤੇ ਠੀਕ ਆ, ਹਨਾ? ਪਰ ਜਦੋਂ ਇਹ ਜ਼ਮਾਨੇ ਆਉਣ ਚੁੱਕ ਜਾਂਦੇ ਆ, ਜਦੋਂ ਡਰ ਆ ਜਾਂਦਾ ਸੜਕਾਂ ਦੇ ਵਿੱਚ, ਜਦੋਂ ਲੋਕੀ ਤੁਹਾਡੇ ਗੁਆਂਢੀ ਆਂਢ ਗੁਆਂਢ ਤੁਹਾਡੇ ਨਾਲ ਗੱਲ ਕਰਨ ਡੈ ਪੈਂਦੇ ਆ ਵੀ ਯਾਰ ਕਲਾਈਮੇਟ ਸਹੀ ਨਹੀਂ ਆ, ਮੈਨੂੰ ਪਤਾ ਨਹੀਂ ਕੀ ਹੋਣ ਡਿਆ, ਕਿੱਦਾਂ ਹੋਣ ਡਿਆ, ਉਸ ਟਾਈਮ ਦੇ ਵਿੱਚ ਜਿਹੜੇ ਬੰਦੇ ਨਹੀਂ ਡਰਦੇ ਉਹ ਪੈਸੇ ਬਣਾਉਂਦੇ ਆ। ਸੋ ਅਸੀਂ ਤੇ ਕਹਿੰਦੇ ਆ ਕੋਈ ਗੱਲ ਨਹੀਂ ਆ, ਅਸੀਂ ਸਾਡੀ ਫੰਡ ਦੇ ਵਿੱਚ ਅਸੀਂ ਪੈਸੇ ਜੋੜੇ ਆ। ਅਸੀਂ ਆਲਵੇਜ਼ ਵੇਖਦੇ ਆ ਵੀ ਕਿੱਦਾਂ ਆਪਾਂ ਕੈਪੀਟਲ ਐਡ ਕਰ ਸਕਦੇ ਆ।
ਤੇ ਆਪਾਂ ਚੁੱਪ ਕਰਕੇ ਬੈਠਣਾ, ਆਪਾਂ ਬਹਿਣਾ, ਤੇ ਜਦੋਂ ਡੀਲਾਂ ਆ ਜਾਣੀਆਂ ਅਸੀਂ ਡਰਨਾ ਨਹੀਂ, ਅਸੀਂ ਖਰੀਦਣਾ, ਕਿਉਂਕਿ ਸਾਨੂੰ ਪਤਾ ਅਸੀਂ ਕੀ ਲੈਣਾ ਚਾਹੁੰਦੇ ਆ, ਅਸੀਂ ਕਿੱਦਾਂ ਕਰਨਾ ਚਾਹੁੰਦੇ, ਤੇ ਅਸੀਂ ਪੈਸੇ ਕਿੱਦਾਂ ਬਣਾਉਣੇ ਆ। ਆਪਾਂ ਆਲਰੇਡੀ ਜਿੱਦਾਂ ਇਹ ਸਾਈਕਲ ਆਪਾਂ ਆਲਰੇਡੀ ਵੇਖ ਲਿਆ, ਸਾਡੇ ਪਰਿਵਾਰਾਂ ਨੇ ਵੀ ਵੇਖ ਲਿਆ, ਰਾਈਟ। ਜਿਹੜੀਆਂ ਆਪਣੀਆਂ ਬੈਂਕਿੰਗ ਰਿਲੇਸ਼ਨਸ਼ਿਪਸ ਹੈਗੀਆਂ, ਆਪਾਂ ਜਾ ਸਕਦੇ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਆਹ ਆਪਣੀ ਪ੍ਰੋਬਲਮ ਹੈ, ਸਾਡੀ ਮਦਦ ਕਰੋ, ਉਹਨਾਂ ਨੂੰ ਪਤਾ ਵੀ ਆਪਾਂ ਕਿੱਦਾਂ ਆਪਰੇਟ ਕਰਦੇ ਆ। ਇਹ ਜਿਹੜੇ ਜ਼ਮਾਨੇ ਆਉਣ ਲੱਗੇ ਆ, ਇਹ ਮੌਕੇ ਵਾਲੇ ਜ਼ਮਾਨੇ ਹੈਗੇ ਆ, ਡਰੋ ਨਾ ਹੀ ਕਹਿੰਦੇ। जी परम I'm glad you mentioned कि किस चीज़ करके ਤੁਹਾਡਾ ਬਿਜ਼ਨਸ ਮਾਡਲ ਥੋੜੇ ਵੱਖਰੇ ਲੈਵਲ ਤੇ ਆਪਰੇਟ ਕਰਦਾ ਹੈ। ਹਰਪ੍ਰੀਤ, I'd love to hear from you about that as well, because in banking relationships ਦੇ ਨਾਲ ਤੁਸੀਂ ਵੀ ਕਾਫੀ ਕਲੋਜ਼ਲੀ ਇਨਵੋਲਵਡ ਹੋ। ਇਹੋ ਜਿਹੀ ਰਿਲੇਸ਼ਨਸ਼ਿਪਸ ਦੇ ਬਲਬੂਤੇ ਉੱਤੇ ਤੁਸੀਂ ਲੋਕਾਂ ਦੀ ਇਨਵੈਸਟਮੈਂਟਸ ਕਰਦੇ ਹੋ। I mean, when you talk about these kind of relationships, right, ਉਹਨਾਂ ਦੇ ਨਾਲ ਰਿਸਕ ਮੈਨੇਜਮੈਂਟ ਦਾ ਵੀ ਮੈਂ ਚਾਹਾਂਗੀ ਤੁਸੀਂ ਥੋੜਾ ਦੱਸੋ, ਬਿਕਾਜ਼ ਜਦੋਂ ਲੋਕੀ ਇਨਵੈਸਟ ਕਰਨ ਦੀ ਸੋਚਦੇ, ਖਾਸ ਕਰਕੇ ਤੁਹਾਡਾ ਮਿਨੀਮਮ ਇਨਵੈਸਟਮੈਂਟ ਇਜ਼ $50,000, that is not a small amount, and ਉਹ ਮਿਨੀਮਮ ਤੋਂ ਵੱਧ ਲੋਕੀ ਯੂਜੂਅਲੀ ਤੁਸੀਂ ਚਾਹੁੰਦੇ ਹੋ ਕਿ ਉਹ ਵੱਧ ਚੜ੍ਹ ਕੇ ਪਾਣ ਤਾਂ ਕਿ you can get a bigger and better property. So what kind of risk do you normally work with, and ਖਾਸ ਕਰਕੇ ਅਗਰ ਅਸੀਂ ਇਸ ਕਲਾਈਮੇਟ ਦੀ ਗੱਲ ਕਰ ਰਹੇ ਹਾਂ, tell us about that, Harpreet. Right. So basically how real estate works, or how all basis of returns goes, is the higher the risk, the higher the return, lower the risk, the more safer the asset is, right? It's just how things work out, how things pencil out. So since we're doing commercial real estate, it has primarily proven in the past that it is a safe asset class, managing safer, consistent returns. Why? One, because retail and multifamily, especially multifamily, people are always going to need a place to live. It doesn't matter what economy you're in, right? The first thing people are going to take care of is their rent, right? That's before their car payment, before their credit card bill, everything, because everyone needs a roof over their head, right? So we know when all else falls, people are going to make their rent payments first, right? That's just how basis goes. And then just having a relationship with our banker, just talking to him about different terms and how we would pivot if a capital reserve crunch came, or many other things like that could such happen. You know, we keep high reserves. We're looking at right now, if we're going into deal, we'll probably keep 2 years of interest only payments and reserves on hand, just in case if we have a cash flow crunch, we already have the payments in the account saved. We're not worried about how this is going to make forward, right? So that's sort of how we operate, and we do every single thing we can to mitigate as much risk we can, so we're taking educated decisions and not gambling. Parm, ਤੁਸੀਂ ਕੁਝ ਐਡ ਕਰਨਾ ਚਾਹੁੰਦੇ ਹੋ? ਹਾਂਜੀ, ਜੇ ਮੌਕਾ ਮਿਲੂਗਾ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਕਈ ਵਾਰ ਲੋਕੀ ਸਮਝਦੇ ਆ ਵੀ ਜਿਹੜੀ ਇਨਵੈਸਟਮੈਂਟ ਦੀ ਗੱਲ ਹੁੰਦੀ ਆ, ਉਹ ਸੋਚਦੇ ਆ ਵੀ ਪਤਾ ਨਹੀਂ ਕਿੰਨੇ ਪੈਸੇ ਰਾਤੋਂ ਰਾਤ ਹੋ ਜਾਣੇ ਆ, ਵੀ ਜਾਂ ਇੱਕਦਮ ਪੈਸੇ ਆ ਜਾਣੇ ਆ। ਜਿਹੜੀ ਬੰਦਾ ਬਿਜ਼ਨਸ ਕਰਦਾ ਆ, ਉਹ ਸੇਮ ਥਿੰਗ ਤੁਸੀਂ ਸੋਚੋ ਵੀ ਤੁਸੀਂ ਅੱਜ ਜਿੱਦਾਂ ਰੁੱਖ ਨਿੱਕੀ ਤੁਸੀਂ ਪਲਾਂਟ ਕਰਨ ਲੱਗੇ ਆ, ਉਹ ਜਿਹੜੀ ਰੁੱਖ ਆ ਤੁਹਾਨੂੰ ਪਤਾ ਵੀ ਤੁਸੀਂ ਹਰ ਦਿਨ ਉੱਤੇ ਪਾਣੀ ਪਾਉਂਦੇ ਆ, ਤੁਸੀਂ ਉਹਨਾਂ ਨੂੰ ਸਾਂਭਦੇ ਆ, ਉਹ ਰੁੱਖ ਨੇ ਵੱਡੀ ਹੋਣਾ ਆ, ਜਦੋਂ ਰੁੱਖ ਵੱਡੀ ਹੋਊਗੀ ਤੁਹਾਨੂੰ ਸ਼ੇਡ ਦਊਗੀ, ਤੁਹਾਨੂੰ ਪ੍ਰੋਟੈਕਸ਼ਨ ਦਊਗੀ, ਹੈ ਨਾ। ਸੇਮ ਫਿਲਾਸਫੀ ਆ ਬਿਜ਼ਨਸ ਦੇ ਵਿੱਚ ਆ। ਜਿਹੜਾ ਮਰਜ਼ੀ ਤੁਸੀਂ ਕੰਮ ਕਰਦੇ ਆ, ਭਾਵੇਂ ਤੁਹਾਡੇ ਕੋਲ ਗੈਸ ਸਟੇਸ਼ਨ ਆ ਜਾਂ ਟਰੱਕਿੰਗ ਬਿਜ਼ਨਸ ਜਾਂ ਪੈਲੀਆਂ ਜਾਂ ਜੋ ਮਰਜ਼ੀ ਤੁਸੀਂ ਕਰਦੇ ਆ, ਜੇ ਤੁਸੀਂ ਉਹ ਚੀਜ਼ ਨੂੰ ਰਿਸਪੈਕਟ ਕਰਦੇ ਆ ਤੇ ਤੁਸੀਂ ਉਹਨੂੰ ਮੈਨੇਜ ਕਰੈਕਟਲੀ ਕਰਦੇ ਆ, ਤੁਹਾਨੂੰ ਰਿਵਾਰਡ ਆਉਣਗੇ ਗਾਂ ਲੈ ਕੇ। ਇੱਕਦਮ ਕਿਸੇ ਨੇ ਤੇ ਰਿਵਾਰਡ ਆਉਂਦਾ ਨਹੀਂ ਆ, ਇਹ ਇਨਸਟੈਂਟ ਗ੍ਰੈਟੀਫਿਕੇਸ਼ਨ ਹੈ ਨਹੀਂ ਆ ਇਸ ਜ਼ਿੰਦਗੀ ਦੇ ਵਿੱਚ, ਮਿਹਨਤ ਕਰਕੇ ਕਰਨਾ ਪੈਂਦਾ। ਸਾਨੂੰ ਵੀ ਪਤਾ ਵੀ ਜਿਹੜਾ 50,000 ਅਸੀਂ ਪੁੱਛਦੇ ਆ ਸਾਡੇ ਕਲਾਇੰਟ ਕੋ, ਵੀ ਜਿੰਨੀ ਇਹਨਾਂ ਦੀ ਹਿੰਮਤ ਹੈਗੀ ਆ ਉਹ ਸਾਡੇ ਉੱਤੇ ਇਤਬਾਰ ਕਰਦੇ ਆ ਵੀ ਇਹਨਾਂ ਨੇ ਗਾਂ 10 ਸਾਲਾਂ ਨੂੰ ਸਾਡੀ ਟੇਕ ਕੇਅਰ ਕਰਨੀ ਆ, ਰਾਈਟ। ਸੋ ਜਦੋਂ ਆਪਾਂ ਡੀਲਾਂ ਵੇਖਦੇ ਆ, ਆਪਾਂ ਨੰਬਰ 1 ਸਾਡੀ ਸੋਚਣੀ ਹੈਗੀ ਆ ਵੀ ਜੋ ਆਪਾਂ ਖਰੀਦਿਆ ਉਹਨੂੰ ਅਸੀਂ ਪ੍ਰੋਟੈਕਟ ਕਰਨਾ ਪਹਿਲਾਂ। ਜੇ ਉਸ ਚੀਜ਼ ਨੂੰ ਆਪਾਂ ਪਹਿਲਾਂ ਪ੍ਰੋਟੈਕਟ ਕਰਾਂਗੇ, ਫਿਰ ਹੀ ਆਪਾਂ ਸਾਰਾ ਰੋਟੀ ਖਾਵਾਂਗੇ। ਨਹੀਂ, ਬਿਲਕੁਲ, ਐਬਸੋਲੂਟਲੀ। ਐਂਡ ਯੂ ਨੋ, ਜਦੋਂ ਤੁਸੀਂ ਇਹੋ ਜਿਹੀ ਇਨਵੈਸਟਮੈਂਟਸ ਦੀ ਗੱਲ ਕਰਦੇ ਹੋ, ਇਟ ਮੇਕਸ ਸੈਂਸ ਕਿ ਕੋਈ ਇੱਕ ਇੰਡੀਵਿਜੂਅਲ ਲੈਵਲ 'ਤੇ ਇਨਵੈਸਟਮੈਂਟ ਕਰ ਰਿਹਾ, they don't maybe have all of the resources ਜੋ ਤੁਹਾਡੀ ਵਰਗੀ ਫਰਮ ਦੇ ਕੋਲ ਹੈਗੀ। ਐਂਡ ਯੂ ਨੋ, ਇਹੋ ਜਿਹੀ ਫਰਮਸ ਮੇਨ ਸਟ੍ਰੀਮ ਦੇ ਵਿੱਚ ਵਾਧੂ ਹੈਗੀਆਂ। ਵੀ ਵਰ ਟਾਕਿੰਗ ਅਬਾਊਟ ਇਟ ਲਾਸਟ ਟਾਈਮ ਟੂ, ਕਿ ਤੁਹਾਡੇ ਦੇ ਵਿੱਚ ਅਤੇ ਜੋ ਇਹ ਵੱਡੀ ਕੁਛ ਫਰਮਸ ਜਿਨ੍ਹਾਂ ਦੇ ਨਾਂ ਸਾਰਿਆਂ ਨੂੰ ਪਤਾ, ਭਾਵੇਂ ਉਹ ਚਾਰਲਸ ਸ਼ਵਾਬ ਹੋਏ, ਯੂ ਨੋ ਐਡਵਰਡ ਜੋਨਸ, ਇਹੋ ਜਿਹੀ ਇਨਵੈਸਟਮੈਂਟ ਫਰਮਸ ਦੇ ਵਿੱਚ ਅਤੇ ਤੁਹਾਡੇ ਦੇ ਵਿੱਚ ਫਰਕ ਕੀ ਹੈਗਾ? ਯੂ ਨੋ, ਫॉर ਸਟਾਰਟਰਸ ਤੁਸੀਂ ਕਮਿਊਨਿਟੀ ਦੇ ਨਾਲ ਜੁੜੇ ਹੋਏ ਹੋ, ਰਾਈਟ। ਸੋ ਜਦੋਂ ਕੋਈ
talk to me about a first time investor. ਜਦੋਂ ਕੋਈ ਕਮਿਊਨਿਟੀ ਤੋਂ ਕਹਿੰਦਾ ਕਿ ਮੈਂ ਪੈਸੇ ਜੋੜੇ ਹੋਏ ਹੈ, ਉਹ ਪੈਸੇ ਬੈਂਕ 'ਚ ਮੈਂ ਰੱਖੇ ਸੀ ਤੇ ਉਹ ਜ਼ਿਆਦਾ ਵੱਧ ਨਹੀਂ ਰਹੇ, ਮੈਂ ਉਹਨਾਂ ਦੇ ਨਾਲ ਕੁਝ ਹੋਰ ਕਰਨਾ ਚਾਹੁੰਦਾ। ਹਾਊ ਡੂ ਯੂ ਵਾਕ ਥਰੂ ਫਰਸਟ ਟਾਈਮ ਇਨਵੈਸਟਰਸ, ਖਾਸ ਕਰਕੇ ਜੋ ਵੱਡਾ ਅਮਾਊਂਟ ਲੈ ਕੇ ਆ ਰਹੇ ਹੈ, ਮੇਬੀ देयर ਲਾਈਫ ਸੇਵਿੰਗਸ, ਰਾਈਟ, ਉਹਨਾਂ ਦੇ ਲਈ ਕੁਝ ਸਟੈਪਸ ਮੈਨੂੰ ਜ਼ਰੂਰ ਦੱਸੋ ਜੋ ਸਾਡੇ ਦਰਸ਼ਕ ਸੁਣ ਰਹੇ। ਤੁਹਾਡੀ ਇਨਫੋਰਮੇਸ਼ਨ ਵੀ ਸਕਰੀਨ ਤੇ ਲਿਖੀ ਹੋਈ ਹੈ, ਅਗਰ ਉਹ ਤੁਹਾਨੂੰ ਫੋਨ ਕਰਕੇ ਹੋਰ ਜਾਣਕਾਰੀ ਲੈਣਾ ਚਾਹੁੰਦੇ ਆ ਲੈ ਸਕਦੇ ਆ, ਬਟ ਆਈਡ ਲਵ ਟੂ ਹੀਅਰ what is the initial stages of that process look like? So ਪਹਿਲੀ ਗੱਲ ਅਸੀਂ ਵੇਖਦੇ ਆ ਵੀ ਅਸੀਂ just ਕਿਉਂਕਿ ਤੁਹਾਡੇ ਕੋਲ ਪੈਸੇ ਹੈਗੇ ਜਾਂ ਸਾਡੇ ਕੋਲ ਨੌਲੇਜ ਹੈਗੀ ਆ, ਸਾਨੂੰ ਪਤਾ ਅਸੀਂ ਇਕੱਲੇ ਬੰਦੇ ਨਹੀਂ ਦੁਨੀਆ 'ਚ ਇਹ ਕੰਮ ਕਰਦੇ, ਤੇ ਆਲਸੋ ਤੁਹਾਨੂੰ ਲੋਕਾਂ ਨੂੰ ਵੀ ਸਮਝ ਆਉਣੀ ਹੈ ਵੀ ਇਕੱਲੇ ਇੱਕ ਬੰਦਾ ਨਹੀਂ ਇਹਦੇ ਕੋਲ ਪੈਸੇ ਹੈਗੇ ਆ। ਇਹ ਰਿਲੇਸ਼ਨਸ਼ਿਪ ਆ ਸਾਡੀ ਜਦੋਂ ਅਸੀਂ ਕਹਿੰਦੇ ਆ ਪਾਰਟਨਰਸ਼ਿਪ ਸਾਡੇ ਨਾਲ, ਅਸੀਂ ਉਹ ਲਾਈਟਲੀ ਨਹੀਂ ਕਹਿੰਦੇ, ਆਪਾਂ ਨੂੰ ਵੇਖਣਾ ਪੈਣਾ ਵੀ ਕਿੱਦਾਂ ਦਾ ਪਰਿਵਾਰ ਆ ਸਾਡੇ ਵੱਲ ਆਉਣ ਡਿਆ, ਤੇ ਜੇ ਆਪਣਾ ਦਿਮਾਗ ਰਲਦਾ। ਸੋ ਜਿਹੜੀ ਆਪਣੀ ਫੋਕਸ ਲੌਂਗ ਟਰਮ ਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ, ਜਿਹੜੀ ਆਪਣੀ ਕਰੰਟ ਡੀਲ ਹੁਣ ਆਪਾਂ ਵਰਕ ਕਰਦੇ ਆ, ਰਫਲੀ ਆਲ ਇਨ ਆਪਣੀ 8 ਮਿਲੀਅਨ ਦੀ ਡੀਲ ਹੋਣੀ ਆ, ਤੇ 2 ਸਾਲਾਂ ਦੇ ਵਿੱਚ ਜੇ ਅਸੀਂ ਵੇਚਾਂਗੇ 15 ਮਿਲੀਅਨ ਦੀ ਅਸੀਂ ਵੇਚ ਸਕਦੇ ਆ, ਪਰ ਅਸੀਂ ਵੇਚਣੀ ਨਹੀਂ ਆ। ਸਾਡਾ ਰਿਸਪੌਂਸਿਬਿਲਿਟੀ ਆ ਵੀ ਅਸੀਂ ਉਹ ਰੀਫਾਈਨੈਂਸ ਕਰਨਾ, ਇਨਵੈਸਟਰ ਨੂੰ ਪੈਸੇ ਦੇ ਦੇਣੇ ਆ, ਤੇ ਅਸੀਂ ਪ੍ਰਾਪਰਟੀ ਸਾਂਭ ਕੇ ਰੱਖਣੀ ਆ 40 ਸਾਲ ਤੱਕ, ਜਿੰਨਾ ਚਿਰ ਮੈਂ ਜੀਂਦਾ। ਅਗਾਂਹ ਪਤਾ ਨਹੀਂ ਮੇਰੇ ਨਿਆਣੇ ਕਰਨਗੇ ਕੀ ਕਰਨਗੇ, ਪਰ ਹਾਲ ਦੀ ਘੜੀ ਆਪਾਂ ਦੇ ਟੇਕ ਕੇਅਰ ਕਰਾਂਗੇ, ਤੇ ਉਹ 'ਚੋਂ ਆਪਾਂ ਪ੍ਰਾਪਰਟੀ 'ਚ ਖਾਵਾਂਗੇ, ਤੁਹਾਨੂੰ ਉਹਦੇ ਵਿੱਚੋਂ ਰੈਂਟ ਆਈ ਜਾਣਗੇ। ਸੋ ਲੌਂਗ ਇਨਟੂ ਰਿਟਾਇਰਮੈਂਟ ਤੁਸੀਂ ਇੰਜੋਏ ਕਰ ਸਕਦੇ ਆ, ਤੇ ਦੁਬਾਰਾ ਹੈਗਾ ਵੀ ਹਾਂਜੀ ਜੋ ਅਸੀਂ ਅੱਜ ਪਾਇਆ ਅਸਲੀ ਚੀਜ਼ ਖਰੀਦੀ ਆ, ਅਸਲੀ ਪੈਸੇ ਆਉਂਦੇ ਆ, ਤੇ ਤੁਹਾਨੂੰ ਦੁਬਾਰਾ ਹੋਣਾ ਚਾਹੀਦਾ ਸਾਡੇ ਉੱਤੇ ਵੀ ਜਿਹੜੇ ਬੰਦੇ ਇੱਥੇ ਬੈਠੇ ਆ ਉਹਨਾਂ ਨੇ ਕੰਪਨੀ ਦੀ ਤੇ ਪ੍ਰਾਪਰਟੀ ਦੀ ਪੂਰੀ ਟੇਕ ਕੇਅਰ ਕਰਨੀ ਆ, ਕਿਉਂਕਿ ਜੇ ਅਸੀਂ ਪ੍ਰਾਪਰਟੀ ਦੀ ਟੇਕ ਕੇਅਰ ਕਰਾਂਗੇ ਸਾਰੇ ਜਾਣੇ ਟੇਕ ਕੇਅਰ ਹੋਣਗੇ। ਸੋ ਫਰਸਟ ਐਂਡ ਫੋਰਮੋਸਟ ਜਦੋਂ ਸਾਨੂੰ ਬੰਦਾ ਕੋਈ ਜਾਂ ਬੁੜੀ ਜਾਂ ਪਰਿਵਾਰ ਸਾਨੂੰ ਫੋਨ ਕਰਦਾ, ਅਸੀਂ ਅੰਡਰਸਟੈਂਡ ਕਰਨਾ ਚਾਹੁੰਦੇ ਵੀ ਤੁਹਾਡੇ ਗੋਲ ਕੀ ਹੈਗੇ ਆ। ਜੇ ਤੁਹਾਡੇ ਗੋਲ ਆ ਵੀ ਯਾਰ ਮੈਂ ਤੈਨੂੰ $1,00,000 ਦੇ ਦੂੰਗਾ ਤੇ 2 ਸਾਲਾਂ 'ਚ ਮੇਰਾ 2 ਲੱਖ ਬਣਾ ਦੇ, ਅਸੀਂ ਤੁਹਾਡੇ ਪੈਸੇ ਲੈਣੇ ਨਹੀਂ ਆ। ਅਸੀਂ ਇਸ ਗੱਲ ਦੇ ਵਿੱਚ ਅਸੀਂ ਇੰਟਰਸਟਿਡ ਨਹੀਂ ਹੈਗੇ ਵੀ ਜਿਹੜਾ ਫਾਸਟ ਮਨੀ ਹੀ ਬਣਾਉਣਾ। ਸਾਡੀ ਗੋਲ ਆ ਵੀ ਜੇ ਤੁਸੀਂ ਸਾਡੇ ਨਾਲ ਇਨਵੈਸਟ ਕਰਨਾ, ਆਲਮੋਸਟ ਸੋਚ ਲਓ ਵੀ ਤੁਸੀਂ ਸਾਡੇ ਨਾਲ ਵਿਆਹ ਕਰਨ ਲੱਗੇ ਆ, ਰਾਈਟ। ਆਪਾਂ ਟੂਗੇਦਰ ਹੋਣਾ, ਆਪਣੇ ਪਰਿਵਾਰ ਨੇ ਵੀ ਤੁਰਨਾ ਟੂਗੇਦਰ ਹੋਣਾ, ਹਰ 3 ਮਹੀਨੇ ਆਪਾਂ ਫੋਨ ਕਾਲ ਕਰਨਾ, ਚਿੱਠੀਆਂ ਤੁਹਾਨੂੰ ਮਿਲਣੀਆਂ, like honest straight partnership. That is what we're seeking. And ਜੇ ਤੁਸੀਂ ਨਹੀਂ same thing seek ਕਰਦੇ, then ਅਸੀਂ ਤੁਹਾਡੇ ਲਈ right fit ਨਹੀਂ ਹੈਗੇ, ਪਰ ਬੰਦੇ ਬਾਹਰ ਹੋਰ ਹੋਣਗੇ ਜਿਹੜੇ ਇਦਾਂ ਦੀ ਕਰ ਸਕਦੇ। ਜੀ Perm, it's interesting you talked about this lifelong partnership या long term investment ਦੀ ਜੋ ਤੁਸੀਂ ਗੱਲ ਕੀਤੀ ਹੈ, right? You had mentioned earlier, ਮੈਂ viewers ਲਈ ਇੱਕ ਵਾਰੀ ਫਿਰ ਇਸ ਚੀਜ਼ ਨੂੰ ਦੁਹਰਾਉਣਾ ਚਾਹੁੰਦੀ ਹਾਂ ਕਿ ਜਦੋਂ ਉਹ ਤੁਹਾਡੇ ਨਾਲ ਜੁੜਦੇ ਹੈ, what kind of a official partnership, legal ਤੌਰ ਤੇ ਕਿਸ ਤਰ੍ਹਾਂ ਉਹਨਾਂ ਨੂੰ structure ਕੀਤਾ ਜਾਂਦਾ ਹੈ? Are they just investors, arm's length relationship? ਕੀ ਤੁਸੀਂ ਇੱਕ ਇਕੱਠੀ ਉਹਨਾਂ ਦੇ ਨਾਲ entity ਕਰਦੇ ਹੋ? How does that work? Harpreet, ਤੁਸੀਂ, I think you want to answer this. Yeah. So basically, we sign a partnership agreement, LPA. They come on through there, and we sign their equity stake. They come on through that as an LP, which is a limited partner, and we're going to be acting as a GP, which is a general partner. A limited partner is a silent partner. They have no obligations to handle any day-to-day operations. They don't have to personally guarantee any loans. They don't have to take any risk. If anyone is suing the property, we're getting sued. They're not getting sued. So as far as that goes, and if the loan defaults, the worst case scenarios, it doesn't fall back on the LP by any means. It's all the GPs that take all the heat, but the LP will still clearly define that if anything happens to us or if anything happens to them, their equity stake will be safe, will be passed on to whoever they want it to be passed on to. If they want to sell their equity stake, we'll buy it out from them, and we control all the rights. So everything's in their details, but basically the LPA is going to define their equity stake, how much capital they contributed, and what equity they got out of it, and then just all the safety precautions and everything as well that's in there. Right. And Harpreet, ਜਦੋਂ ਅਸੀਂ ਇਹੋ ਜੀ long term ਦੇ ਵਿੱਚ ਵੇਖਦੇ ਹਾਂ, and I know this is a very hard thing to answer, right, because ਕਿੰਨੇ factors ਇਸ ਚੀਜ਼ ਨੂੰ affect ਕਰਦੇ, but generally, can you give us a ballpark? What kind of returns generally can people expect? Because ਜਦੋਂ ਦੇਖੋ investment ਦੇ ਨਾਲ ਦਰਸ਼ਕਾਂ ਦਾ ਇੱਕ ਹੀ ਸਵਾਲ ਸਭ ਤੋਂ ਪਹਿਲੇ ਉੱਠਦਾ ਹੈ ਕਿ ਮੈਂ ਪੈਸੇ ਪਾ ਤਾਂ ਰਿਹਾ ਬਟ ਮੈਨੂੰ ਫਾਇਦਾ ਕਿੰਨਾ ਕੁ ਹੋਣਾ ਹੈ ਤੇ ਕਿੰਨੇ ਸਮੇਂ ਦੇ ਵਿੱਚ ਹੋਣਾ ਹੈ? On average, ballpark, what kind of returns? Well, we can't promise anything, and every fund is going to be completely different, and every deal is completely different. But previously on deals that we have done before, what we aim to accomplish is within 5 years do a cash out refi and return as much capital as possible.
that can fall anywhere from 0% to above 100% of your equity, right? So who knows? It just depends on how the property performs. But we ourselves, we do try to target 100% return, but that can fall anywhere from 0% to above 100% within 5 years. And then after that, you keep your equity stake within the property. That doesn't go anywhere. And whatever the cash flow amount is, given your equity percentage, you get split evenly, and that gets just distributed to you every 3 months. And so that's how it operates. And then eventually, one day the property will be paid off. There'll be a lot of equity in it. Whether we tap that equity, we run it free cash flow, your percentage is going to be just as equal to it as it was before. And then what about, go ahead, Parm. Oh, I was just going to say, ਜਦੋਂ ਰਿਟਰਨ ਦੀ ਗੱਲ ਆ ਜਾਂਦੀ ਆ ਤਾਂ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਸਾਨੂੰ ਵੀ ਕਿੱਦਾਂ ਦਾ ਬੰਦਾ ਜਾਂ ਬੁੜੀ ਜਾਂ ਪਰਿਵਾਰ ਸਾਡਾ ਇਨਵੈਸਟ ਕਰ ਰਿਹਾ ਜੇ ਤੁਹਾਡੇ ਕੋਲ ਜਿੱਦਾਂ ਭੁੱਖ ਹੈ ਨਹੀਂ ਆ ਵੀ ਲੌਂਗ ਟਰਮ ਲਈ ਸੋਚਣ ਦੀ ਰਾਈਟ ਲਾਈਕ ਤੁਸੀਂ ਕਹਿੰਦੇ ਵੀ ਅਸੀਂ ਹੁਣੇ ਖਾਣਾ ਹੁਣੇ ਰਿਟਰਨ ਮਿਲਦੇ ਆ ਵਾਂਸ ਅਗੇਨ ਅਸੀਂ ਤੁਹਾਡੇ ਲਈ ਬੰਦੇ ਨਹੀਂ ਹੈਗੇ ਪਰ ਜੇ ਤੁਸੀਂ ਸੋਚ ਸਮਝ ਕੇ ਗੱਲ ਕਰਦੇ ਆ ਵੀ ਹਾਂ ਅਸੀਂ 10 ਸਾਲਾਂ ਦੀ ਅਸੀਂ ਪਲਾਨ ਕਰਦੇ ਆ ਅਸੀਂ 5 ਸਾਲਾਂ ਦੀ ਪਲਾਨ ਕਰਦੇ ਆ ਔਰ ਅਗਲੀ ਪੀੜ੍ਹੀ ਲਈ ਪਲਾਨ ਕਰ ਰਹੇ ਹੋ Right, exactly. You don't need this money to survive right now. You're using this money to build a nest egg. You're using this to have your money work for you, so you don't have to work for your generational wealth, right? Yeah, absolutely. ਤੇ ਆਖਰੀ ਗੱਲ ਹੈ ਵੀ ਜੇ ਤੇ ਸਾਨੂੰ ਕਿਸੇ ਨੇ ਫੋਨ ਕੀਤਾ ਤੇ ਕਹਿੰਦੇ ਵੀ ਆ ਮੇਰਾ ਆਖਰੀ $50,000 ਆ ਅਸੀਂ ਤੁਹਾਡੇ ਨਾਲ ਪਾਉਣਾ ਚਾਹੁੰਦੇ ਆ ਅਸੀਂ ਉਹ ਪੈਸੇ ਨਹੀਂ ਲਾਉਂਗੇ ਉਸ ਟਾਈਮ ਦੇ ਵਿੱਚ ਲਾਈਕ ਇਹ ਅਸੀਂ ਤੁਹਾਨੂੰ ਡਿਸਕਰੇਜ ਨਹੀਂ ਕਰਨਾ ਚਾਹੁੰਦੇ ਜੇ ਤੁਸੀਂ ਸਾਨੂੰ ਫੋਨ ਜੇ ਤੁਸੀਂ ਫੋਨ ਕਰਨਾ ਚਾਹੁੰਦੇ ਅਸੀਂ ਤੁਹਾਡੇ ਨਾਲ ਵੈਸੇ ਗੱਲ ਕਰ ਸਕਦੇ ਆ ਵੀ ਮੇਬੀ ਆਹ ਡੀਲ ਤੁਹਾਡੇ ਲਈ ਸਹੀ ਨਹੀਂ ਆ ਪਰ ਤੁਸੀਂ ਆ ਕਰ ਸਕਦੇ ਆ ਪੈਸੇ ਵਧਾ ਸਕਦੇ ਆ this ਜਿਹੜੀ ਆਹ ਡੀਲ ਆ ਇਹ honestly for the limited partner ਇਹ passive ਡੀਲ ਆ ਇਹ ਡੀਲ ਆ ਵੀ ਜੋ ਤੁਸੀਂ ਇਨਵੈਸਟ ਕਰਦੇ ਆ ਤੇ ਤੁਸੀਂ ਹਰ 3 ਮਹੀਨੇ ਚਿੱਠੀ ਤੁਸੀਂ ਪੜ੍ਹਦੇ ਆ ਜੋ ਹੀ ਤੈਨੂੰ ਘੱਲਿਆ ਜੋ ਆਉਂਦਾ ਤੁਸੀਂ ਕਹਿੰਦੇ ਠੀਕ ਆ ਸਾਨੂੰ ਪਤਾ ਆ ਵੀ ਐਜ਼ ਦੁਨੀਆ ਚੱਲਣ ਡਈ ਆ ਐਜ਼ ਮਹਿੰਗਾਈ ਜਾਈ ਜਾਣੀ ਆ ਐਜ਼ ਰੈਂਟ ਕਿਰਾਇਆ ਵਧੀ ਜਾਂਦਾ ਤੇ ਡੈਟ ਕੜੀ ਜਾਂਦਾ ਜਿੰਨੇ ਜ਼ਿਆਦਾ ਪੈਸੇ ਪਹੁੰਚ ਜਾਂਦੇ ਆ ਤੇ ਅਸੀਂ ਹੱਸਦੇ ਹਾਂ ਜਦੋਂ ਤੁਸੀਂ ਸਾਨੂੰ ਪੁੱਛਿਆ ਵੀ ਕਿੰਨਾ ਰਿਟਰਨ ਹੈਗਾ ਕਿਉਂਕਿ ਲੀਗਲੀ anybody ਇਹ the number one red flag ਆ ਜੇ ਤੁਹਾਨੂੰ ਕੋਈ ਕਹਿੰਦਾ ਅਸੀਂ ਤੁਹਾਨੂੰ guarantee ਆ ਕਰਾਂਗੇ ਤੇ ਆ ਹੋਊਗਾ in business there's no guarantees I'm so glad Parm ਤੁਸੀਂ ਇਸ ਚੀਜ਼ ਦੀ ਥੋੜੀ ਜੀ ਕਲੈਰਿਟੀ ਸਾਨੂੰ ਦਿੱਤੀ because ਇਨਵੈਸਟਮੈਂਟ ਦੇ ਵਿੱਚ unfortunately ਧੋਖਾ ਬਹੁਤ ਹੁੰਦਾ ਹੈ ਐਂਡ ਜ਼ਿਆਦਾਤਰ ਉਹਨਾਂ ਦੇ ਨਾਲ ਹੁੰਦਾ ਹੈ ਜਿਨ੍ਹਾਂ ਦੇ ਕੋਲ ਪਾਸਟ ਐਕਸਪੀਰੀਅੰਸ ਜਾਂ ਨਹੀਂ ਹੈਗਾ ਜਾਂ ਉਹਨਾਂ ਨੂੰ ਗਲਤ ਐਡਵਾਈਸ ਦਿੱਤੀ ਜਾ ਰਹੀ ਹੈ but this sounds like really good advice ਅਗਰ ਕੋਈ ਤੁਹਾਨੂੰ ਇਹ ਕਹਿ ਰਿਹਾ ਕਿ ਪੱਕੇ ਤੌਰ ਤੇ ਤੁਹਾਨੂੰ ਇੰਨਾ ਕੁ ਰਿਟਰਨ ਮਿਲਣਾ ਹੀ ਮਿਲਣਾ ਹੈ ਕਿ ਇਹ ਤੁਹਾਡੇ ਲਈ ਇੱਕ ਰੈੱਡ ਫਲੈਗ ਹੋਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਉਹ ਤੁਹਾਨੂੰ ਇਹ ਵਾਅਦਾ ਕਰ ਪਾ ਰਿਹਾ ਹੈ when no one has seen the future right so it's better ਕਿ ਕੋਈ ਤੁਹਾਨੂੰ honestly ਦੱਸੇ ਕਿ ਇੰਨਾ ਮਿਲ ਸਕਦਾ ਹੈ but of course look at what COVID did ਪੂਰੀ ਗਲੋਬਲ ਇਕੋਨਮੀ ਨੂੰ ਇੱਕ ਪਾਸੇ ਰੱਖਤਾ ਜਦੋਂ ਰੀਅਲ ਏਸਟੇਟ ਦੀ ਗੱਲ ਆਉਂਦੀ ਹੈ a big worry ਇੱਕ big concern ਇਨਵੈਸਟਰਸ ਲਈ ਇਹ ਵੀ ਹੋ ਜਾਂਦਾ ਹੈ which once again we saw during COVID is ਅਗਰ ਤੁਹਾਡੇ ਟੈਨੈਂਟਸ ਤੁਹਾਨੂੰ ਰੈਂਟ ਨਹੀਂ ਦਿੰਦੇ ਕਿ ਤੁਹਾਡਾ ਨੁਕਸਾਨ ਤਾਂ ਨਹੀਂ ਹੋਏਗਾ especially if someone is entering into a partnership with you as an investor and ਜਿਸ ਪ੍ਰੋਪਰਟੀ ਨੂੰ ਤੁਸੀਂ ਲੈ ਰਹੇ ਹੋ ਕਿਸੇ ਹੋਰ ਸਟੇਟ ਦੇ ਵਿੱਚ ਹੈਗੀ ਤਾਂ ਉਸ ਇਨਵੈਸਟਰ ਦਾ ਡਾਇਰੈਕਟ ਉਹਦੇ ਉੱਤੇ ਜਿੱਦਾਂ ਕਹਿੰਦੇ ਨਾ ਕੰਟਰੋਲ ਨਹੀਂ ਹੈਗਾ how do you make sure ਕਿ ਭਾਵੇਂ ਰੈਂਟ ਆ ਰਿਹਾ ਭਾਵੇਂ ਨਵੇਂ ਟੈਨੈਂਟਸ ਚਾਹੀਦੇ ਹੈ ਪੁਰਾਣਾ ਜਾ ਰਿਹਾ ਨਵਾਂ ਆ ਰਿਹਾ how do you manage the day to day and most importantly ਜਿੱਥੇ ਤੱਕ ਰੈਂਟ ਸਿਕਿਉਰਿਟੀ ਦੀ ਗੱਲ ਆਉਂਦੀ ਹੈ how do you tackle that Yeah, well, I mean, I think it initially starts from buying the property, where you're buying the property, right? The community you're in. That sort of gets the source of how they also handle difficult times, right? And then also just vetting the tenants. You're going to vet tenants that can afford the properties. You're not going to get the tenants that are easily struggling or whatever, because they're not going to make good tenants, right? So I think the base starts where your property is, how you vet your tenants, right? And then on top of that, it's just how you manage your capital. We always operate with reserves on hand for situations like this. Our goal is never to provide the fastest return. Our goal is to always make sure we protect your investment. We protect the property. I would rather come to you when it comes to third month to give you payment like, hey, look, I don't have anything to give you, but luckily your money didn't go anywhere either, right? So that's sort of how we operate. And then as we touched on earlier, the banking relationships, that's what matters most. If the bank sees the situation the economy's in, you're in, they see the type of people you are, how you do business the right way, you have your reserves, you have that equity built into your property,
they're going to work with you. They're going to figure out a plan. We're all going to get through this together, because unprecedented times like COVID, hey, no one really knows what to do. But if you're a good person, you have good people around you, we're all going to work on it together, and we're going to find a solution. If there's a problem, there's a solution, and we will find it if no one else can. ਜੀ and go ahead. ਇੱਕ ਗੱਲ ਉਹਦੇ ਵਿੱਚ ਐਡ ਕਰਨ ਨੂੰ, ਜਿੱਦਾਂ ਮੇਬੀ ਜਿਹੜਾ ਕੋਈ ਬੰਦਾ ਜਾਂ ਬੁੜੀ ਆ ਵੇਖਣ ਦੇ ਆ ਪ੍ਰੋਗਰਾਮ, ਉਹਨਾਂ ਕੋਲ 1-2 ਘਰ ਹੈਗੇ ਆ, ਆਪ ਰੈਂਟ ਕਰਦੇ ਆ, ਉਹਨਾਂ ਦੇ ਹੁਣ ਪ੍ਰੈਕਟਿਸ ਹੈਗੇ ਆ। ਸੋ ਸਿੰਪਲ ਤੁਹਾਡਾ ਕੁਐਸਚਨ ਹੈ ਵੀ ਕਿੱਦਾਂ ਹੀ ਪ੍ਰੋਟੈਕਸ਼ਨ ਕਰਦੇ ਆ। ਸਾਡਾ ਕ੍ਰਾਈਟੇਰੀਆ ਹੈਗਾ ਆ, ਤੇ I'll give you a couple of examples. Number 1, ਵੀ ਜਿੰਨਾ ਆਪਾਂ ਕਿਰਾਇਆ ਅਸੀਂ ਮੰਗਦੇ ਆ ਉਹ ਰੈਂਟ ਦੇ, let's say $1000 ਦਾ ਹੀ ਮੰਗਦੇ ਵੀ $1000 ਦਾ ਕਿਰਾਇਆ ਹੋਣਾ ਚਾਹੀਦਾ। ਜਦੋਂ ਅਸੀਂ ਪੁੱਛਦੇ ਆ, ਜਿਹੜਾ ਬੰਦਾ ਜਾਂ ਬੁੜੀ ਜਾਂ ਪਰਿਵਾਰ ਸਾਡੇ ਨਾਲ ਐਪਲੀਕੇਸ਼ਨ ਪਾਉਂਦਾ, ਜਿਹੜੀ ਸਾਡੀ ਮੈਨੇਜਮੈਂਟ ਟੀਮ ਸਾਡੇ ਸਾਹਮਣੇ ਜਿਹੜੀ ਹੈਗੀ ਆ, ਮਿਨੀਮਮ ਉਹਨਾਂ ਨੂੰ 10 times ਉਹ ਰੈਂਟ ਚਾਹੀਦਾ ਆਫਟਰ ਟੈਕਸ ਇਨਕਮ ਸ਼ੋਇੰਗ 6 ਮਹੀਨਿਆਂ ਦੇ ਵਿੱਚ। ਸੋ ਉਹ ਨਿੱਕੀਆਂ ਚੀਜ਼ਾਂ ਵੀ ਉਹ ਸਟੈਬਿਲਿਟੀ ਇਹਨਾਂ ਕੋਲ ਹੈਗੀ ਆ, ਰਾਈਟ। ਅਸੀਂ ਰੈਫਰੈਂਸ ਵੀ ਉਹਨਾਂ ਨੂੰ ਕਾਲ ਕਰ ਦਿੰਦੇ ਆ ਵੀ ਜਿਹੜੇ ਤੇਰੇ ਲਾਸਟ ਪ੍ਰੀਵੀਅਸ ਲੈਂਡ ਓਨਰ, ਉਹ ਸਾਨੂੰ ਦਾ ਫੋਨ ਨੰਬਰ ਦੇ ਦੇ, ਅਸੀਂ ਫੋਲੋ ਅਪ ਕਰਦੇ ਆ। Like, these checklists is something that you have to do. Security deposit as well. Yeah, we charge 2 times rent for security deposits. And there's certain laws, like ਜਿਹੜਾ ਕੈਲੀਫੋਰਨੀਆ ਦਾ ਲਾ ਆ, ਜਿੱਦਾਂ ਤੁਸੀਂ 2 ਟਾਈਮ ਤੁਸੀਂ ਰੈਂਟ ਚਾਰਜ ਕਰ ਸਕਦੇ ਡਿਪੋਜ਼ਿਟ ਲਈ, ਪਰ ਜੇ ਤੁਸੀਂ ਜਿੱਦਾਂ ਜੇ ਤੁਹਾਨੂੰ ਪਤਾ ਵੀ ਏਰੀਆ ਥੋੜਾ ਜਿਹਾ ਰਫ ਆ, ਜੇ ਤੁਸੀਂ quarter furnish ਆਪ ਕਰੋਗੇ, ਤੁਸੀਂ 3 times rent charge ਕਰ ਸਕਦੇ ਹੋ legally. So there's tips and tricks to stay protected, but most of the time ਇਹ ਜਿੱਦਾਂ ਬਿਜ਼ਨਸ ਹੁੰਦਾ, ਇਹ ਸੈਟਬੈਕ ਤੇ ਹੋਣੇ ਆ। ਜਿੱਦਾਂ ਸਾਡੇ ਕੋਲ ਗੈਸ ਸਟੇਸ਼ਨ ਹੈਗੇ ਆ, ਕਈ ਵਾਰ ਸਾਡੇ ਪੰਪ ਡਾਊਨ ਹੋ ਜਾਂਦੇ ਆ, 2 ਦਿਨ ਆਪਣਾ ਬਿਜ਼ਨਸ ਦੇ ਵਿੱਚ ਤੁਸੀਂ ਲੂਜ਼ ਵੀ ਕਰਦੇ ਆ। ਇਟਸ ਨਾਟ ਆਲਵੇਜ਼ 100% winning, but ਜਦੋਂ ਅਸੀਂ ਪ੍ਰਾਪਰਟੀ ਖਰੀਦਦੇ ਆ, ਜਦੋਂ ਅਸੀਂ ਇਵੈਲੂਏਟ ਕਰਦੇ ਆ, ਜਿੱਦਾਂ ਅਸੀਂ ਵੇਖਦੇ ਆ ਵੀ ਅਸੀਂ ਜਿੱਦਾਂ 10% ਵੇਕੈਂਸੀ ਹੀ ਕਰਦੇ ਆ, ਅਸੀਂ ਕਹਿੰਦੇ ਵੀ ਜੇ ਬੰਦਾ ਕਹਿੰਦਾ ਵੀ ਤੁਹਾਡੇ ਕੋਲ 10 ਯੂਨਿਟ ਅਸੀਂ ਵੇਚਦੇ ਆ, ਸਾਡਾ 10,000 ਮਹੀਨੇ ਦਾ ਆਉਂਦਾ, ਅਸੀਂ ਕਹਿੰਦੇ ਆ ਵੀ ਨਹੀਂ, ਅਸੀਂ ਵੇਖਣੀ ਆ ਵੀ ਜਿੱਦਾਂ ਸਿਰਫ 9,000 ਆਉਂਦਾ, ਜੇ 1000 ਵੱਧ ਆ ਜਾਊਗਾ, ਠੀਕ ਹੈ, ਕੋਈ ਗੱਲ ਨਹੀਂ ਆ। ਜਦੋਂ ਅਸੀਂ ਇੱਦਾਂ ਆਪਾਂ ਚੀਜ਼ਾਂ ਖਰੀਦਦੇ ਆ, ਆਪਾਂ ਡਾਊਨ ਪੇਮੈਂਟ ਵੱਡੀ ਦਿੰਦੇ ਆ, ਓਵਰ 25% ਆਪਾਂ ਦਿੰਦੇ ਆ, ਜਿੰਨਾ ਰਿਸਕ ਅਸੀਂ ਆਫ ਕਰ ਸਕਦੇ ਆ ਪ੍ਰਾਪਰਟੀ ਦੇ ਵਿੱਚ ਅਸੀਂ ਕਰਦੇ ਆ। ਸੋ ਦੈਟਸ ਵਾਈ ਆਪਣੇ ਰਿਟਰਨ ਇੱਕਦਮ ਇੰਨੇ ਛੇਤੀ ਨਹੀਂ ਹੁੰਦੇ, ਕਿਉਂਕਿ ਆਪਾਂ ਕਈ ਬੰਦੇ ਜਿੰਨੇ ਜੇ ਤੇ ਬੈਂਕ ਪੁੱਛੋਗੀ ਸਾਨੂੰ 10 ਪੈਨੀ ਦੇ, ਉਹ ਪੂਰੀਆਂ 10 ਪੈਨੀਆਂ ਦਿੰਦੀਆਂ, ਰਾਈਟ। ਸੋ ਉਹ ਇੱਦਾਂ ਰਨ ਕਰਦੇ ਆ ਵੀ ਵੈਰੀ ਥਿਨ ਲਾਈਨ ਦੇ ਉੱਤੇ, ਜੇ ਕੋਈ ਇੱਕ ਨੁਕਸਾਨ ਹੋ ਗਿਆ ਤੇ ਉਹ ਪ੍ਰਾਪਰਟੀ ਉਹਨਾਂ ਦੀ ਗਵਾਚੀ ਜਾਂਦੀ ਆ। ਜੇ ਛੱਤ ਟੁੱਟ ਗਈ ਆ ਤੇ ਮੀਂਹ ਪੈਣ ਡਿਆ ਤੇ ਤੁਹਾਡੇ ਕੋਲ ਪੈਸੇ ਹੈ ਨਹੀਂ ਆ ਉਹ ਛੱਤ ਨੂੰ ਫਿਕਸ ਕਰਨ ਨੂੰ, ਤੇ ਜਿਹੜੇ ਬੰਦੇ ਤੁਹਾਡੇ ਘਰ 'ਚ ਰਹਿੰਦੇ ਵੈਸੇ ਉਹਨਾਂ ਨੇ ਚੱਲ ਜਾਣਾ। ਸੋ ਤਾਂ ਸਾਡੀ ਫਿਲਾਸਫੀ ਪਹਿਲਾਂ ਵੀ ਅਸੀਂ ਪ੍ਰਾਪਰਟੀ ਨੰਬਰ 1 ਅਸੀਂ ਪ੍ਰੋਟੈਕਟ ਕਰਨੀ ਆ, ਤੇ that includes vetting tenants, that includes making sure ਜੋ ਹੀ ਨੁਕਸਾਨ ਕੋਈ ਹੋਊਗਾ ਪ੍ਰਾਪਰਟੀ ਦਾ, ਉਹਨੂੰ ਪਹਿਲਾਂ ਅਸੀਂ ਸਾਂਭਣਾ, ਫਿਰ ਆਪਾਂ ਵੇਖਾਂਗੇ ਕੀ ਪੈਸੇ ਹੈਗੇ ਆ ਤੇ ਕੀ ਤੁਹਾਡਾ ਹਿੱਸਾ ਹੋਊਗਾ। ਪਰ ਜੇ ਅਸੀਂ ਪਹਿਲਾਂ ਸੋਚੀ ਜਾਈਏ ਵੀ ਤੁਹਾਨੂੰ ਪਹਿਲਾਂ ਅਸੀਂ ਪੈਸੇ ਦੇਣੇ ਆ ਤੇ ਪ੍ਰਾਪਰਟੀ ਦੇ ਕੁਝ ਵੇਖਦਾ ਨਹੀਂ ਤੇ ਇਹ ਕੋਈ ਕੰਮ ਥੋੜਾ ਹੈ। ਬਿਲਕੁਲ ਬਿਲਕੁਲ। once again there is so much to learn about this type of investment. ਮੈਨੂੰ ਇਸ ਚੀਜ਼ ਦੀ ਖੁਸ਼ੀ ਹੁੰਦੀ ਹੈ ਕਿ ਨਾ ਕਿ ਤੁਸੀਂ ਸਾਡੇ ਨਾਲ ਜੁੜ ਕੇ ਇਸ ਏਰੀਆ ਬਾਰੇ ਜਾਣਕਾਰੀ ਵਿਊਅਰਸ ਨਾਲ ਸ਼ੇਅਰ ਕਰ ਰਹੇ ਹੋ, but if they have direct questions, ਉਹ ਆਪਣੀ ਮਾਂ ਬੋਲੀ ਦੇ ਵਿੱਚ ਤੁਹਾਡੇ ਨਾਲ ਇਹ ਜਾਣਕਾਰੀ ਲੈਣਾ ਚਾਹੁੰਦੇ, ਇੱਕ ਵਾਰੀ ਫਿਰ ਮੈਂ ਵਿਊਅਰਸ ਨਾਲ ਚਾਹੁੰਦੀ ਸਕਰੀਨ ਤੇ ਲਿਖੇ ਹੋਏ ਨੰਬਰਸ, ਤੁਸੀਂ ਪਰਮ ਨੂੰ, ਹਰਪ੍ਰੀਤ ਨੂੰ ਡਾਇਰੈਕਟਲੀ ਕਾਲ ਕਰ ਸਕਦੇ ਹੋ, ਫੋਨ ਨੰਬਰ ਸਕਰੀਨ ਤੇ ਲਿਖੇ ਹੋਏ, ਇਹਨਾਂ ਦੀ ਵੈਬਸਾਈਟ ਵੇਖ ਸਕਦੇ ਹੋ। ਤੁਹਾਡੇ ਕੋਲ ਕੋਈ ਵੀ ਇਸ ਟੌਪਿਕ ਦੇ ਨਾਲ, ਇਸ ਤਰ੍ਹਾਂ ਦੀ ਇਨਵੈਸਟਮੈਂਟ ਦੇ ਨਾਲ ਜਾਂ ਇਹਨਾਂ ਦੀ ਫਰਮ ਦੇ ਨਾਲ ਜੁੜੇ ਹੋਏ ਸਵਾਲ ਹਨ, ਜ਼ਰੂਰ ਇਹਨਾਂ ਨੂੰ ਡਾਇਰੈਕਟਲੀ ਕੰਟੈਕਟ ਕਰੋ। ਪਰਮ, ਹਰਪ੍ਰੀਤ, ਤੁਸੀਂ ਹਰ ਬੁੱਧਵਾਰ ਲਾਈਵ 7 ਵਜੇ ਸ਼ਾਮ ਨੂੰ ਸਾਡੇ ਦਰਸ਼ਕਾਂ ਨਾਲ ਇਸੇ ਤਰ੍ਹਾਂ ਜੁੜਨਾ ਹੈ, ਤੇ ਅੱਜ ਦੇ ਡਿਸਕਸ਼ਨ ਨੂੰ ਲੈ ਕੇ ਮੈਂ ਚਾਹਾਂਗੀ ਕਿ ਅਸੀਂ ਇਹਨੂੰ ਕੰਟੀਨਿਊ ਰੱਖਦੇ ਹਾਂ। ਅਗਲੇ ਸਮੇਂ ਦੇ ਵਿੱਚ ਇਹਨੂੰ ਹੋਰ ਮੈਂ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦੀ ਹਾਂ। I want to learn about this because like you said, ਭਾਵੇਂ ਇਸ ਵੇਲੇ ਕਲਾਈਮੇਟ ਥੋੜਾ ਰਿਸਕੀ ਲੱਗ ਰਿਹਾ ਹੈ, ਸ਼ਾਇਦ ਇਸ ਤਰ੍ਹਾਂ ਦੀ ਇਨਵੈਸਟਮੈਂਟ ਦੇ ਲਈ ਇਟਸ ਐਨ ਓਪਰਚੁਨਿਟੀ, ਐਂਡ ਇਸ ਓਪਰਚੁਨਿਟੀ ਬਾਰੇ ਸਾਨੂੰ ਸਾਰਿਆਂ ਨੂੰ ਦੱਸਣਾ ਚਾਹੀਦਾ। ਸੋ ਥੈਂਕ ਯੂ ਫॉर ਜੁਆਇਨਿੰਗ ਅਸ once again, Park Capital Holdings ਤੋਂ ਪਰਮਬੀਰ ਜੋਹਲ, ਹਰਪ੍ਰੀਤ ਧਾਲੀਵਾਲ। Have a good rest of your evening. See you next time. ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। once again ਦਰਸ਼ਕਾਂ ਮੈਂ ਦੱਸਣਾ ਚਾਹੁੰਦੀ ਹਾਂ, ਇਸ ਪ੍ਰੋਗਰਾਮ ਦੇ ਨਾਲ ਅਗਰ ਤੁਸੀਂ ਜੁੜਨਾ ਚਾਹੁੰਦੇ ਹੋ, ਇਸ ਕੰਪਨੀ ਨੂੰ, ਇਸ ਫਰਮ ਨੂੰ ਕੰਟੈਕਟ ਕਰਨਾ ਚਾਹੁੰਦੇ ਹੋ, ਉਹਨਾਂ ਦੀ ਵੀ ਇਨਫੋਰਮੇਸ਼ਨ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ, ਤੁਸੀਂ ਸਾਨੂੰ ਵੀ ਕੰਟੈਕਟ ਕਰ ਸਕਦੇ ਹੋ info@justbroadcasting.com। ਇਸੇ ਤਰ੍ਹਾਂ ਤੁਹਾਡੇ ਨਾਲ ਅਗਲੇ ਬੁੱਧਵਾਰ ਜੁੜਾਂਗੇ। ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। Podcast.